25 30 साल हो गए मैं जिधर गोल्फ खेलते हुए। पता लगेगा ना जो हूँ गेंद लाभ के लिए आएगा। वो कैडी होते हैं इतने प्रैक्टिस करी दी आके ना पहले वार्म अप हो जाता वा। अच्छा ते ओ... करो नहीं वार्म अप होंदे भाभी जो गाला कढ़ दी तुहानू वार्म अप होयो इत्थे तू सारी उम्र लगा रह जे तू पा दे एक भी फेर कमी तू इहदे च केड़ी गल है मैं हूं पा देना। ओए हेलो ओ भा ए हाथ ना नहीं पाउनी। हां अस्सलाम वालेकुम मैं तुहाडा सलीम अलबेला ते अज एक फेर असी नवी वीडियो नाल तुहाडे कोल हाजिर होए आ। वीडियो तुहानू दिखाने आ वीडियो बड़ी दिलचस्प होएगी जरूर देखना और एक गुजारिश होर करने कि साडे चैनल नू सबसक्राइब जरूर करया करो वो घंटी का बटन दबा दिया करो ताकि जिहड़ी भी वीडियो होवे वो ठग तुहाडे कोल पहुँच जाए। तो अज साडे कोल चिल्तन प्योर वालियां दा जी बड़ा अच्छा एक हैगा रीठा हेयर कंडीशनर कंडीशनर हुंदा जिहड़ा वालां नू लाईदा जी उहदे नाल वाल बिल्कुल ऐ नहीं ये बिल्कुल प्योर हैगा जी अपना समझो कि इहदे च कोई ऐसी चीज़ नहीं ये हर्बल आ सारा। चिल्तन प्योर वालियां दीआं बहुत सारिया प्रोडक्ट जिहड़ियां ने मार्केट च इस वेले विक रहीयां ने और असीं थले लिंक भी दिता है जे तुसीं लैणा होवे तो उन्हां नूं बिल्कुल राबता कर सकदे हो। तो हुण असीं चलने आ जी वीडियो वल। अख न कोई चपकावे मोबाइल नूं पड़ थू पावे इहनूं हर वेले वेखी जावे अलबेला टीवी। गल सुन मेरा पुत मेरा चाने सारी दुनिया गई इहनूं माने ए चैनल नंबर वन अलबेला। तंगी दे हालातां विच सब नू हसावे लोकां दे हसेली जेड़ा हर शहर विच जावे ओहो अलबेला ए। तंगी दे हालातां विच सब नू हसावे लोकां दे हसेली जेड़ा हर शहर विच जावे ओहो अलबेला ए। होए ते जुगतां दी बण दिक्कतां होए ते बिकियां दा नहीं कारोबार होए नू वेखदे समंदरों आफ्ताब आज यार बॉल उठाओ उधर से। ये कितनी का हाइट तक अभी चली गई है जो मैंने शॉट लगाई है? अभी चलेगी है 30 हैं 250 चलेगी है 250 चली गई है। तेरे को इंची टेप है इतना कितना पता लग गया तेन? ये अंदाजे नहीं पता लग गया। अच्छा आपका अंदाज़ा बड़ा अच्छा है। अभी चलो ये वहाँ चलते हैं तो पता करते हैं कि कितनी हो गई है। ओके तो ये मुझे तो साँस चढ़ गया अभी को इसका क्या करें अभी? बग्गी पे बैठ जाए। बग्गी पे बैठ जाए चलो करते हैं कुछ अभी। चलो पैदल चलते हैं देखते हैं आज क्या होता है। हेलो सर अस्सलाम वालेकुम। वालेकुम अस्सलाम सर वेल डन आपकी गेम बहुत अच्छी है। बस सारी उम्र हो गई है इधर एक्सपीरियंस है ये पता है कि 25 30 साल हो गए मैं इधर गोल्फ खेलते हुए। पता लगेगा ना जो हूँ गेंद लाभ के लिए आएगा। वो कैडी होते हैं भाई उन्होंने लेकर आनी है। तो आपसे 2 मिनट गुफ्तगू कर सकते हैं? हाँ कर सकते हैं। वो शॉर्ट मैं पंजाबी च गल करनी भाजी क्योंकि तुम इस वेले लाहौर च खेड रहे हो। चलो पंजाबी हमें इधर पंजाब की हैं लेकिन ये ऑफिशियली इधर उर्दू चलती है इंग्लिश चलती है इसलिए इधर आप। तो तुम स्वाद तो आए हो? नहीं नहीं आप बातों का स्वाद ना लें मैं इधर ही गेम करता हूँ। तेरा नाम की जी? मेरा नाम भाजी गोगा जी। अते इस तरह कबो ना क्योंकि स्वाद वाल तो गोगा होंगे ही नहीं। उधर की हाँ माशाल्लाह आप गोल्फ खेल रहे हैं? हाँ जी हाँ जी गोल्फ ये तो बचपन का शौक है जी गोल्फ जड़े मेरे पापा भी इतें ही खेलते सी मेरे दादा भी इतें ही खेलते स्टिक दे नाल। हाँ जी स्टिक दे नाल। तुसी ते ओ अपना बरातां दे अगे स्टिक घुमाउंदे नहीं सी हुंदे पहले दूल्हे दे अब्बे को नाम लैण लई अंज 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 अंज? नहीं नहीं वो तो और गेम होती है। अच्छा। वो तो सोनी बैंड हीरो बैंड बाऊ बैंड वो वगैरह वो लोग करते हैं हम थोड़ा इधर करते हैं। ते ताड़ी असल जड़ी ग्राउंड होंदी है जिन्हों हॉलो कहा जाता गोल जड़ी होंदी वो किथे है? वो आगे है। वो भी है? हाँ वो भी है वो आगे भी है। आओ हाँ जरा उदे बारे थोड़ा जा सानू दसो कि तुसी की करना मसलन पूछ के। नहीं माया शर्ट भी तुसी अच्छी पाई है
ਲੇਕਿਨ ਇਹ ਪਿੰਡ ਤੇ ਅਲਾਓ ਹੀ ਨਹੀਂ ਹੈਗੀ ਇਸ ਗੇਮ ਵਾਸਤੇ। ਮੈਂ ਦਰਅਸਲ ਰਫ ਕਰ ਰਿਹਾ ਵਾਂ, ਰਾਜ ਵੇਚ ਤੇ ਨਹੀਂ ਦਿੱਤੀ ਕਿਸੇ ਨੂੰ, ਟੂਰਨਾਮੈਂਟ ਨਹੀਂ ਹੋ ਰਿਹਾ ਵਾ, ਮੈਂ ਵੈਸੇ ਕੈਜੂਅਲੀ ਖੇਲ ਰਿਹਾ ਵਾਂ ਇਸ ਕਰਕੇ, ਮੈਂ ਕਿਉਂਕਿ ਇੱਥੇ ਡਰੈਸ ਪੈਂਟ ਲਾਓ ਆ ਉਹ ਮੈਂ ਇਸ ਤਰ੍ਹਾਂ ਹੀ ਆਇਆ, ਮੈਂ ਕਿਹਾ ਥੋੜ੍ਹਾ ਜਿਹਾ ਮੈਂ ਵਾਹ ਵਾਂ ਹੋ ਜਾਂ ਫਿਰ ਮੈਂ ਉਹ ਪਹਿਨ ਲਵਾਂਗਾ। ਲੇਕਿਨ ਇਹ ਗੇਮ ਤਾਂ ਬੜੇ ਮਤਲਬ ਕਾਸਟਲੀ ਹੈਗੀ, ਤੁਸੀਂ ਕਿਸ ਤਰ੍ਹਾਂ ਖੇਡਦੇ ਹੋ? ਕਾਸਟਲੀ ਕੀ, ਮੈਂ ਮਕਾਨ ਵੇਚ ਕੇ ਲਈਆਂ ਚੀਜ਼ਾਂ ਨਹੀਂ, ਇਹ ਲਾਓ ਆ ਸਾਰੀਆਂ ਚੀਜ਼ਾਂ ਇੱਥੇ ਉਹ ਪ੍ਰੋਵਾਈਡ ਕਰਦੇ ਆ ਸਾਨੂੰ। ਤੁਸੀਂ ਮੇਰੀ ਮੈਂਬਰਸ਼ਿਪ ਹੈ ਨਾ ਗੋਲਫ ਕਲੱਬ ਦੇ ਵਿੱਚ ਤੁਹਾਡੀ? ਹਾਂਜੀ। ਤੁਹਾਡੀ ਤਾਂ ਉਹ ਕਮੇਟੀ 'ਚ ਨਹੀਂ ਸੀ ਮੈਂਬਰਸ਼ਿਪ ਪਹਿਲੇ, ਹਾਜ਼ਰੀਆਂ ਲਾਉਂਦੇ ਸੀ ਤੁਸੀਂ? ਨਹੀਂ ਨਹੀਂ, ਉਹ ਤਾਂ ਦਰੋਗਾ ਹੁੰਦਾ ਵਾ ਕਾਰਪੋਰੇਸ਼ਨ ਦਾ, ਮੈਂ ਕਿਉਂ ਹਾਜ਼ਰੀਆਂ ਲਾਉਣੀਆਂ? ਅੱਲਾ ਮਾਫ਼ੀ। ਤੁਸੀਂ ਇਹ ਕੀ ਗੋਲਫ ਖੇਲਣ ਦੇ ਹੋ? ਤੁਸੀਂ ਬਰਫ਼ ਵਾਲੇ ਗੋਲਫ ਵਿੱਚ ਹੋ, ਤੁਸੀਂ ਇਹ ਗੋਲਫ ਖੇਡ ਰਹੇ ਹੋ? ਕਿਹੜੇ ਬਰਫ਼ ਵਾਲੇ? ਬਰਫ਼ ਵਾਲੇ ਗੋਲਫ ਨਹੀਂ ਹੁੰਦੇ, ਬੱਚਿਆਂ ਨੂੰ ਰੰਗ ਪਾ ਕੇ ਦੇਈਦਾ ਉੱਤੇ ਭਾਈ ਕਿੰਨੇ ਦਾ ਗੋਲਫ? ਉਹਨੇ ਨਹੀਂ, ਉਹ ਤਾਂ ਗੋਲਾ ਹੁੰਦਾ ਨਾ ਬਰਫ਼ ਦਾ। ਹਾਂ ਹਾਂ, ਬਾਕੀ ਇਹ ਆ ਵੀ ਇਹ ਬੜੀ ਅੱਛੀ, ਚਲੋ ਤੁਰੇ ਵੀ ਚੱਲਦੇ ਹਾਂ, ਮਤਲਬ ਗਰਾਊਂਡ ਕਾਫ਼ੀ ਵੱਡੀ ਹੈ। ਹਾਂਜੀ, ਚਲੋ ਤੁਸੀਂ ਇੱਕੋ ਜਗ੍ਹਾ 'ਤੇ ਬਹਿ ਕੇ ਖੇਲਦੇ ਹੋ? ਨਹੀਂ ਨਹੀਂ, ਇਹ ਤਾਂ ਤੈਨੂੰ ਪਤਾ ਵਾ ਪਹਿਲੀ ਸ਼ਾਟ ਜਿਹੜੀ ਆ 3-2-9 ਜਿਹੜੀ ਗਜ਼ ਦੀ ਹੁੰਦੀ ਆ ਉਹ ਮੈਂ ਮਾਰੀ ਆ ਹੁਣ ਸ਼ਾਟ, ਇਹ ਕੈਡੀ ਵੇ ਨਾਲ ਹੈ, ਮੈਂ ਹੁਣ ਬੋਲ ਲੈ ਕੇ ਆਏਗਾ। ਤੁਸੀਂ ਨਾਲ ਕੈਡੀ ਵੀ ਰੱਖਿਆ? ਕੈਡਾ ਸ਼ੋਖਾ ਹੋਇਆ ਤੂੰ ਯਾਰ, ਤੂੰ ਨਾਲ ਕੈਡੀ ਵੀ ਰੱਖ ਲਿਆ? ਦੇਖੋ ਨਾ, ਅਲਾਓ ਹੁੰਦਾ ਵਾ ਸਾਨੂੰ ਇਹਨਾਂ ਨੇ ਨਾਲ। ਤੇਰੇ ਵਰਗਾ ਬੰਦਾ ਕ੍ਰਿਕਟ ਖੇਲਦਾ ਹੋਵੇ ਨਾ ਤਾਂ ਯਕੀਨ ਕਰ ਉਹਨੂੰ ਵਾਰੀ ਨਹੀਂ ਮਿਲਦੀ, ਐਵੇਂ ਕਹਿੰਦੇ ਤੂੰ ਨਹੀਂ ਜਾਣਾ, ਤੂੰ ਬਹਿ ਜਾ, ਜਾਂ ਗੇਂਦ ਨਾਲੀ 'ਚ ਡਿੱਗ ਪਿਆ ਤੈਨੂੰ ਕਹਿਣਾ ਗੋਗੇ ਕੱਢੀ ਤਰ੍ਹਾਂ। ਨਹੀਂ, ਉਹ ਤਾਂ ਵੈਲਫੇਅਰ ਦੇ ਕੰਮ ਵੀ ਤਾਂ ਕਰਨੇ ਚਾਹੀਦੇ ਆ ਨਾ, ਉਹ ਤਾਂ ਕੋਈ ਐਸਾ ਇਸ਼ੂ ਨਹੀਂ ਹੈ। ਹਾਂ ਨਹੀਂ, ਸਪੋਰਟਸਮੈਨ ਨੂੰ ਕਰਨਾ ਚਾਹੀਦਾ, ਨਾਲੀ 'ਚੋਂ ਵੀ ਗੇਂਦ ਕੱਢ ਲਵੇ, ਗਟਰ 'ਚੋਂ ਕੱਢ ਲਵੇ, ਜਿੱਥੋਂ ਮਰਜ਼ੀ। ਗਟਰ 'ਚੋਂ ਕੱਢ ਲਵੇ ਕੀ ਮਤਲਬ? ਨਹੀਂ, ਗਟਰ 'ਚੋਂ ਇੱਕ ਕੱਢਣ ਜਾਂਦਾ, ਅੱਗੋਂ ਕਿੰਨੀਆਂ ਮਿਲ ਜਾਂਦੀਆਂ ਉਹਨੂੰ, ਪਿੱਛੋਂ ਵੀ ਰੁੜ ਕੇ ਆਈਆਂ ਹੁੰਦੀਆਂ ਨਾ। ਸਪੋਰਟਸਮੈਨ ਹੈ ਉਹ ਯਾਰ, ਕਿਹੜਾ ਸਪੋਰਟਸਮੈਨ ਆ ਵੀ ਗੇਂਦਾਂ ਨਿਕਲਦੀਆਂ ਬੈਂਟੇ ਨਿਕਲਦੇ ਵਿੱਚੋਂ, ਹੈਂ? ਇਹ ਆਪਣੀ ਸਹੀ ਗਰਾਊਂਡ ਹੈ ਮੇਰਾ ਖਿਆਲ। ਜਗ੍ਹਾ ਨੂੰ ਕੀ ਕਹਿੰਦੇ ਨੇ ਜੀ ਇਹ ਜਿੱਥੇ ਤੁਸੀਂ ਖਲੋਤੇ ਹੋ? ਇਸ ਜਗ੍ਹਾ ਨੂੰ ਜ਼ਮੀਨ ਕਹਿੰਦੇ ਆ ਉਹ ਭਾਈ, ਇਹ ਸਾਰੀ ਜਗ੍ਹਾ ਮੁਰਾਦ ਇਹਨੂੰ ਪਟਿੰਗ ਗ੍ਰੀਨ ਕਹਿੰਦੇ ਆ, ਇੱਥੇ ਪ੍ਰੈਕਟਿਸ ਕਰੀਦੀ ਆ ਕੇ ਨਾ, ਪਹਿਲੇ ਵਾਰਮ ਅਪ ਹੋਈਦਾ ਵਾ। ਅੱਛਾ, ਅਤੇ ਘਰੋਂ ਨਹੀਂ ਵਾਰਮ ਅਪ ਹੁੰਦੇ ਭਾਵੇਂ ਜਦੋਂ ਗਾਲਾਂ ਕੱਢਦੀ ਤੁਹਾਨੂੰ ਵਾਰਮ ਅਪ ਹੋ ਜਾਂਦੇ? ਨਹੀਂ, ਮੈਂ ਮੁਰਾਦ ਮੇਰਾ ਐਡੀ ਦੂਰ, ਮੇਰਾ ਬੇਦੀਆਂ ਰੋਡ 'ਤੇ ਘਰ ਆ, ਉੱਥੋਂ ਦੌੜਦਾ ਵਾਂ ਇੱਥੇ ਤੱਕ। ਨਹੀਂ, ਇਹਨੂੰ ਪਟਮ ਗ੍ਰੀਨ ਕੀ? ਪਟਿੰਗ ਗ੍ਰੀਨ। ਅਤੇ ਤੁਸੀਂ ਤਾਂ ਇੱਥੇ ਘਾਹ ਕਟਿੰਗ ਨਹੀਂ ਸੀ ਪਹਿਲੇ ਕਰਦੇ? ਜਾਂ ਉੱਥੇ ਤੁਸੀਂ ਅਪਰ ਕਟਿੰਗ, ਸੂਟ ਕਟਿੰਗ, ਹੇਅਰ ਕਟਿੰਗ? ਨਹੀਂ ਭਾਈ, ਇਹ ਪ੍ਰੈਕਟਿਸ ਵਾਸਤੇ ਹੁੰਦਾ, ਜਦੋਂ ਅਸੀਂ ਘਰੋਂ ਆਉਂਦੇ ਹਾਂ ਨਾ ਪਹਿਲਾਂ ਵਾਰਮ ਅਪ ਹੋਈਦਾ ਵਾ। ਇਸੇ ਗੱਡੀ 'ਤੇ ਆਉਂਦੇ ਤੁਸੀਂ ਜਿਹਦੇ 'ਚ? ਉਹ ਇਹ ਗੱਡੀ ਨਹੀਂ, ਮੇਰੀ ਆਪਣੀ ਗੱਡੀ ਹੁੰਦੀ ਆ ਬਾਊ, ਮੈਂ ਬਾਹਰ ਖੜੀ ਆ। ਅੱਛਾ ਅੱਛਾ ਅੱਛਾ, ਇਹ ਗੇਮ ਤੁਸੀਂ ਭਾਵੇਂ ਖੇਡ ਲਵੋ ਗੋਗਾ ਜੀ, ਕਿਸੇ ਨੇ ਮੰਨਣਾ ਨਹੀਂ। ਯਾਰ ਮੈਂ ਕਿਸੇ ਨੂੰ ਮਨਾਉਣਾ ਵਾ ਵੀ ਮੈਂ ਆਪਣੀ ਖੇਡਦਾ, ਮੇਰਾ ਆਪਣਾ ਇੱਕ ਸਟਿੱਲ। ਕਾਂਗੜਾ ਖੇਡੋ, ਹੋਰ ਕੁਛ ਖੇਡੋ। ਇਹ ਖੁੱਤੀ 'ਚ ਤੂੰ ਗੇਂਦ ਪਾਉਂਦੇ ਹੈ, ਤੂੰ ਪਿੱਲਾਂ ਗੋਲੀ ਖੇਡ, ਖਰੋਟ ਖੇਡ, ਬਾਂਦਰ ਕਿੱਲਾ ਖੇਡ। ਉਹ ਭਾਅ, ਤੈਨੂੰ ਕਿੰਨੇ ਭੇਜਤਾ ਵਾ ਇੰਟਰਵਿਊ ਵਾਸਤੇ, ਤੂੰ ਬਦਤਮੀਜ਼ੀ ਕਰ ਰਿਹਾ ਵਾ ਪ੍ਰੈਕਟਿਸ ਕਰਨ ਦੇ। ਮੈਂ ਉਹ ਬੰਦੇ ਵੇਖੇ ਉੱਧਰ ਖੇਲਦੇ, ਬੜੇ ਮਾਸ਼ਾਅੱਲਾ ਵੈੱਲ ਐਜੂਕੇਟਡ ਔਰ ਬੜੀ ਪਰਸਨੈਲਿਟੀ ਸੀ ਉਹਨਾਂ ਦੀ। ਤੁਸੀਂ, ਮੈਂ ਵੀ ਪਰਸਨੈਲਿਟੀ ਲੈਸ ਹੈਗਾ, ਤੂੰ ਵੀ ਹੈਗਾ, ਅਤੇ ਆਪਾਂ ਇਹ ਗੇਮ ਨਾ ਖੇਡੀਏ। ਮੈਨੂੰ ਆਪਣੇ ਨਾਲ ਨਾ ਰਲਾ, ਸ਼ੁਕਰ ਹੈ ਅੱਲਾ ਦਾ ਪਰਸਨੈਲਿਟੀ ਬੜੀ ਹੈ। ਉਹ ਕਹਿੰਦੇ ਨਹੀਂ ਕਿ ਉਹ ਦਾਲ 'ਚ ਕਾਲਾ ਹੈ, ਮੈਂ ਕਹਿੰਦਾ ਇਹ ਘਾਹ 'ਚ ਕੁਛ ਕਾਲਾ ਹੈ। ਬਹੁਤ ਅੱਛੇ ਪੈ ਗਈ ਹੈ। ਅਤੇ ਇਹ ਬਹੂ ਐਵੇਂ ਨਹੀਂ ਜ਼ਿੰਦਗੀ ਗਾਲੀ, ਇੱਥੇ ਤੂੰ ਸਾਰੀ ਉਮਰ ਲੱਗਾ ਰਹਿ ਜੇ, ਤੂੰ ਪਾ ਦੇਵੇਂ ਇੱਕ ਵੀ ਫੇਰ ਕਮੀ ਤੂੰ। ਲੈ ਇਹਦੇ 'ਚ ਕਿਹੜੀ ਗੱਲ ਹੈ, ਮੈਂ ਹੁਣ ਪਾ ਦੇਣਾ। ਓਏ ਹੈਲੋ, ਉਹ ਭਾ ਇਹ ਹੱਥ ਨਾ ਪਾਉਣੀ। ਹਾਂ, ਹੋਰ ਕਾਹਦੇ ਨਾਲ ਪਾਉਣੀ? ਇਹ ਪਟਰ ਦੇ ਨਾਲ ਪਾਈ ਦੀ ਹੈ। ਜਦੋਂ ਅੱਲਾ ਨੇ ਹੱਥ ਜੋ ਦਿੱਤੇ ਤੁਸੀਂ ਉਹਦੇ ਨਾਲ ਪਾਓ। ਯਾਰ ਇਹ ਚੌਲ ਆ ਵੀ, ਤੂੰ ਬਾਸਮਤੀ ਦੇ ਪਾਉਣੀ ਉਹਦੇ 'ਚ ਜਾਂ ਜਰਨਲ ਦੇ ਚੌਲ ਪਾਉਣੇ ਆ? ਅਤੇ ਕਦੀ ਤੁਹਾਨੂੰ ਖੇਡਦਿਆਂ ਖੇਡਦਿਆਂ ਕੋਈ ਚੀਜ਼ ਲੜੀ ਹੈ? ਲੜੀ ਮੈਂ ਐਮਾਜ਼ੋਨ ਦੇ ਜੰਗਲਾਂ 'ਚ ਗੇਮ ਕਰਦਾ ਵੀ ਮੈਨੂੰ ਐਨਾਕੋਂਡਾ ਲੜ ਜੂ ਜਾਂ ਕੁਛ। ਝਾੜੀਆਂ, ਘਾਹ, ਗ੍ਰੀਨਰੀ ਇੰਨਾ ਹੈਗਾ, ਕੋਈ ਨਾ ਕੋਈ ਨਿਕਲ ਹੀ ਆਉਂਦਾ ਇੱਥੋਂ। ਬਹੁਤ ਅੱਛਾ, ਇਹ ਕੀ ਕਰ ਰਿਹਾ? ਉਹ ਯਾਰ ਇਹ ਇੱਕ ਸਟਾਂਸ ਹੁੰਦਾ ਲੈਣਾ। ਅੱਛਾ, ਸ਼ਾਟ ਮਾਰਨ ਵਾਸਤੇ। ਕੀ ਗੱਲ, ਇਹ ਕੋਈ ਜਾਦੂ ਕਰ ਰਹੇ ਹੋ? ਉਹ ਯਾਰ ਇਹ ਸਟਾਂਸ ਲਈਦਾ ਵਾ, ਉਹਦੀ ਲੈਂਥ ਦੇਖੀ ਦੀ ਆ, ਲਾਈਨ ਦੇਖੀ ਦੀ ਆ ਵੀ ਕਿਹੜੀ ਲਾਈਨ 'ਤੇ ਉਹ ਮੈਂ ਸ਼ਾਟ ਕਰ। ਤੁਹਾਡੇ ਘਾਹ ਦਾ ਟਾਈਮ ਹੋ ਗਿਆ। ਬਹੁਤ ਅੱਛੇ ਬੈਠਾ ਤੂੰ, ਇੰਝ ਹੀ ਆ ਜਿਵੇਂ ਭਣਵਈਏ ਦੀ ਲਾਸ਼ ਆ ਰਹੀ ਹੁੰਦੀ ਇੰਤਜ਼ਾਰ। ਹੈਂ, ਨਜ਼ਰ ਦਾ ਵੀ ਮਸਲਾ? ਬਹੁਤ ਅੱਛੀ, ਲਾ ਲਓ ਐਨਕ, ਅੱਛੀ ਲੱਗ ਰਹੀ ਸੀ ਤੁਹਾਨੂੰ।
मैं अगे जावा अगे नहीं अगे कितने जाने टाइम तो तेरा वैसे अगे जाने का ही होया गुड बहुत अच्छे यार तू तो खेल लेना फरान फरान यार मेरे काजू बादाम पिस्ता मेरे बैग में रख दिए जी सर वो आपके बैग में ही है तुसी इत्थे वेचदे हो ग्राउंड च वो यार वेचदे मैं स्वाद चाहुंदा वा मैं मराद खुश्क मेवा जात वेचदा इत्थे यानी कि गेम करदे हो खांदे भी हो भी मैं चतराल च गेम करन आया मैं भी मैं इत्थे खरोड़ वेचदा बस ये चीज़ा साड़ी वाम अप होने वास्ते नाल नाल फिर थोड़ी थोड़ी लईदी है ना चीज़ यानी कि तुहानू मतलब कि वो कमी हो जाती फिर स्टैमिना लूज हो जाता ना फिर हायर करी दा वा या चॉकलेट वगैरह खाना मैं भाई रहन दे तू खुदा दा वास्ता तू मुंडे नूं दे उहनूं कह जी 50 रुपए दे चने ते दो नान लै आ या जेब च मरूंडा रख तू मलोक खा चने जेब च रखिया कर फक्का मारिया उहदा अच्छा सर किन्ना अरसा हो गया तुहानूं इह खेलदिआं होइआं मैनूं तकरीबन मैक्सीमम 25 ईयर्स हो गए 25 ईयर यानी कि 25 साल ਇਹੋ ਤੁਸੀਂ ਕੁਛ ਹੋਰ ਕੰਮ ਕਰਦੇ ਤੁਹਾਡਾ ਕੋਈ ਬਣ ਜਾਂਦਾ ਕੋਈ ਸਰ ਜਾਂਦਾ ਨਹੀਂ ਹੋਰ ਕਿਹੜੇ ਕੰਮ ਕਿਹੜਾ ਕਰ ਲੈਂਦਾ ਮੈਂ ਗੁੱਲੀ ਡੰਡੇ ਦਾ ਬਿਹਤਰੀਨ ਤੂੰ ਪਲੇਅਰ ਆ ਤੂੰ ਪਿੱਠੂ ਗੋਲ ਗਰਮ ਖੇਡ ਇਹ ਲਕਾਂਗੜਾ ਖੇਡ ਤੂੰ ਸ਼ੱਕਰ ਭੁੱਜੀ ਕਿ ਨਹੀਂ ਉਹ ਖੇਡ ਸਟਾਪੂ ਖੇਡ ਤੂੰ ਗੋਲਫ ਹੀ ਖੇਡ ਰਿਹਾ ਯਾਰ ਤੈਨੂੰ ਕਿਸੇ ਨੇ ਨਹੀਂ ਸਮਝਾਇਆ ਮੱਲੇ 'ਚ ਬਾਈ ਫਿਰ ਮੈਂ ਉਰਦੂ ਬੋਲਣੇ ਲੱਗਦਾ ਹਾਂ ਮੈਂ ਆਪਕੇ ਲਈ ਉਰਦੂ ਨਹੀਂ ਪੰਜਾਬੀ ਬੋਲੋ ਤੁਸੀਂ ਉਰਦੂ ਤੁਹਾਨੂੰ ਬੁਲਾਵਾਂਗੇ ਇੱਕ ਜਗ੍ਹਾ ਹੋਏਗੀ ਉਹ ਕਿੱਥੇ ਬੋਲ ਰਹੀ एक्चुअली ये साढ़े बाप दादा तो ये गेम चली आ रही है फिर वो इस करके असी साड़ी यार नवाबा दी एम पी एम एन ए या मेल ऑनर जड़े ने या सी एस एस किया हो बड़ी एजुकेशन हो फिर बंदा खेड़दा तू कद खाड़दा यार तू एजुकेशन होए खेड अपना यस्सू पंजू तेरे हाथ लाल हो चपेड़ा मार मार कर अगले चल डर के तेरे हाथ हो जाए भाई ये बड़ी सोफिस्टिकेटेड गेम हैगी ਇੱਥੇ ਅਸੀਂ ਲੋਕ ਸਾਰੇ ਆਉਂਦੇ ਆ ਚਲੋ ਠੀਕ ਹੈ ਤੁਹਾਡਾ ਆਪਣਾ ਸ਼ੌਕ ਹਾਂਜੀ ਯਾਰ ਮੈਂ ਉੱਥੇ ਮੇਰੀ ਸ਼ਾਰਟ ਸੀ ਮੈਂ ਡਰਾਈਵਰ ਨਾਲ ਸ਼ਾਰਟ ਮਾਰੀ ਆ ਮੈਂ ਬਾਹਰ ਲੈਣੀ ਸੀ ਤੁਸੀਂ ਮੈਨੂੰ ਇੱਧਰ ਲੈ ਆਏ ਡਰਾਈਵਰ ਕਿਹੜਾ ਉਹ ਗੱਡੀ ਦਾ ਡਰਾਈਵਰ ਜਿਹੜਾ ਨਹੀਂ ਨਹੀਂ ਡਰਾਈਵਰ ਨੇ ਉਹ ਸਟਿੱਕ ਹੁੰਦੀ ਆ ਡਰਾਈਵਰ ਜੋ ਬੜੀ ਹੁੰਦੀ ਤੁਹਾਡੇ ਹੱਥ 'ਚ ਕੀ ਹੈ ਇਹ ਡਰਾਈਵਰ ਆ ਨਾ ਚਲੋ ਫਿਰ ਇਹ ਡਰਾਈਵਰ ਨੂੰ ਕਹੋ ਸਾਨੂੰ ਉੱਧਰ ਲੈ ਚੱਲੇ ਉਹ ਇਹ ਡਰਾਈਵਰ ਉਹ ਨਹੀਂ ਬਾਬੂ ਇਹ ਸ਼ਾਰਟ ਮਾਰਨ ਵਾਲਾ ਡਰਾਈਵਰ ਆ ਤੂੰ ਨਿਊ ਖਾਨ ਵਾਲਾ ਸਮਝੀ ਜਾਣਾ ਚਲੋ ਆਓ ਸਰ ਤੁਸੀਂ ਇੱਥੇ ਬਹਿਣਾ ਹੋਰ ਕਿੱਥੇ ਬਹਿਣਾ ਜੀ ਅਸੀਂ ਅਸੀਂ ਪਿੱਛੋਂ ਰਕਸ਼ਾ ਕਰਾ ਲਈਏ ਫਿਰ ਮੈਨੇ ਪਿੱਛੇ ਲਮਕ ਜਿਹਾ ਅੱਧਾ ਕਿਰਾਇਆ ਦੇ ਦੀ ਸਟੂਡੈਂਟ ਆ ਭਾਅ ਜੀ ਛਾਤੇ ਪਾ ਲਓ ਤੇਰਾ ਮੂੰਹ ਸਟੂਡੈਂਟ ਵਾਲਾ ਹੈ ਹੀ ਨਹੀਂ ਅਤੇ ਤੇਰਾ ਗੋਲਫ ਵਾਲਾ ਹੈਗਾ ਤੂੰ ਚਾਹ ਵਾਲਾ ਕਹਿ ਭਾਅ ਜੀ ਇਹਦੇ ਕੋਲ ਕਿਰਾਇਆ ਨਗਦ ਲੈਣਾ ਸੁਣਿਆ ਉਹ ਕਹਿੰਦੇ ਪਹਿਲੇ ਵੀ ਇਹਨਾਂ ਕੋਲ ਪੈਸੇ ਲੈਣੇ ਤਿੰਨ ਵਾਰੀ ਘਰ ਲਾ ਕੇ ਆਏ ਇਹਦੇ 'ਤੇ ਇਹਨੂੰ ਓਏ ਭਾਈ ਇਹ ਗਰਾਊਂਡ ਵਾਸਤੇ ਹੁੰਦੀ ਆ ਇਹਨੂੰ ਬੱਗੀ ਕਹਿੰਦੇ ਜੀ ਇਹ ਉਬਰ ਵਾਲਿਆਂ ਦੀ ਬੱਗੀ ਨਹੀਂ ਗੀ ਇੱਥੇ ਵਾਸਤੇ ਸੱਚ ਸਿਰਫ ਚੱਲਦੀ ਹੈ ਨਹੀਂ ਜੀ ਇਹ ਬੱਗੀ ਆ ਤਾਂ ਤੁਸੀਂ ਘੋੜਾ ਦੇ ਵਿੱਚ ਬਹਾ ਲਿਆ ਇਹਨੂੰ ਅੱਗੇ ਜੋ ਚਲੋ ਯਾਰ ਫਜ਼ੂਲ ਗੱਲਾਂ ਨਾ ਕਰੋ ਤੁਸੀਂ ਆਮ ਉਧਰ ਹੀ ਆ ਰਹੇ ਫਿਰ ਆਪਕੇ ਪਾਸ ਆਹੋ ਆ ਜਾਓ ਅਗਰ ਤੁਸੀਂ ਇੰਜੋਏ ਕਰਨਾ ਵਾ ਤਾਂ ਕੋਈ ਇਨਫੋਰਮੇਸ਼ਨ ਲੈਣੀ ਹੈ ਇਸ ਗੇਮ ਦੇ ਬਾਰੇ ਕਿਉਂਕਿ ਮੈਂ ਇਸ ਗੋਲਫ ਕਲੱਬ ਦਾ ਐਕਸਪੀਰੀਅੰਸਡ ਪਲੇਅਰ ਮੈਂ ਹੀ ਹਾਂ ਸਿਰਫ ਇੱਥੇ ਅੱਛਾ ਜੀ ਹਾਂਜੀ ਤੂੰ ਇੱਥੇ ਜ਼ਾਹਦ ਭਾਇਨ ਹੁੰਦੇ ਨੇ ਜਿਹੜੇ ਉਹ ਭਾਈ ਸ਼ਾਹ ਸਾਹਿਬ ਨੇ ਸ਼ਾਹ ਸਾਹਿਬ ਬੇਸਿਕਲੀ ਮੇਰੇ ਉਸਤਾਦ ਨੇ ਬਹੁਤ ਅੱਛੇ ਉਸਤਾਦ ਨੇ ਤੁਹਾਡੇ ਹਾਂਜੀ ਕੀ ਵਰਕਸ਼ਾਪ ਦਾ ਕੰਮ ਕਰ ਰਹੇ ਤੁਸੀਂ ਕਹੋ ਮੇਰੀ ਕੋਚਿੰਗ ਕਰਦੇ ਰਹੇ ਜਾਂ ਮਤਲਬ ਇੱਥੋਂ ਦੇ ਹੋ ਯਾਰ ਟੀਚਰ ਨਾਲੇ ਕਹਿੰਦਾ ਮੈਂ ਉਰਦੂ ਬੋਲੋ ਨਾ ਇੰਗਲਿਸ਼ ਉਰਦੂ ਨਾ ਬੋਲੋ ਇੰਗਲਿਸ਼ ਪੰਜਾਬੀ 'ਚ ਟੀਚਰ ਨਹੀਂ ਕਹਿ ਸਕਦਾ ਤੂੰ ਨਹੀਂ ਪੰਜਾਬ ਟੀਚਰ ਪੰਜਾਬੀ 'ਚ ਹੁੰਦਾ ਵਾ ਉਸਤਾਦ ਹੁੰਦਾ ਵਾ ਪੰਜਾਬੀ ਇਹ ਵੀ ਉਸਤਾਦ ਜੀ ਇਹ ਤਾਂ ਉਹ ਲਾਰੀਆਂ ਅੱਡਿਆਂ 'ਚ ਹੁੰਦਾ ਉਸਤਾਦ ਜੀ ਕੀ ਹਾਲ ਹੈ ਉਸਤਾਦ ਜੀ ਕਿੱਧਰ ਜਾ ਰਹੇ ਹੋ ਉਸਤਾਦ ਜੀ ਪਾਨਾ ਫੜਾਉਣਾ ਯਾਰ ਉਹ ਨਹੀਂ ਗੱਲ ਹਰ ਗੇਮ ਦੇ ਆਪਣੇ ਇੱਕ ਮਤਲਬ ਮੈਨੂਰਿਜ਼ਮ ਹੁੰਦੇ ਨੇ ਨਾ ਲੇਕਿਨ ਇਹ ਹੁੰਦਾ ਵਾ ਕਿ ਚਲੋ ਉਸਤਾਦ ਕਹਿ ਲਓ ਟੀਚਰ ਕਹਿ ਲਓ ਪੰਜਾਬੀ 'ਚ ਤਾਂ ਫਿਰ ਉਸਤਾਦ ਹੀ ਕਹਾਂਗੇ ਨਾ ਹੁਣ ਜਿਵੇਂ ਤੂੰ ਬਹੁਤਾ ਉਸਤਾਦ ਬਣ ਰਹੇ ਆ ਸਮਝਦਾ ਹੁਣ ਤੂੰ ਗੱਡੀ ਵਾਲੇ ਨੂੰ ਕਹੇਗਾ ਚਲੋ ਉਸਤਾਦ ਜੀ ਮੈਂ ਵੀ ਪਿੱਛੇ ਖਲੋ ਜਾਵਾਂ ਆਹੋ ਦੂਰ ਖਲੋ ਜਾ ਪਿੱਛੇ ਕਿਤੇ ਨਹੀਂ ਇਹਦੇ 'ਤੇ ਇੱਥੇ ਬੰਦਾ ਖਲੋ ਸਕਦਾ ਇਹ ਦੇਖੋ ਖੜੇ ਹੋ ਜਾਓ ਤੁਸੀਂ ਚਲੋ ਜੀ ਚਲੋ ਆਫਤਾਬ ਆਫਤਾਬ ਯਾਰ ਕਲਰ ਘਰ ਸਟੇਅਰ ਕਰਨਾ ਵੀ ਆਪਾਂ ਉੱਥੇ ਜ਼ਰਾ ਖਾਣਾ ਛਾਣਾ ਵੀ ਖਾਣਾ ਤੈਨੂੰ ਜ਼ਿੰਦਗੀ 'ਚ ਨਸੀਬ ਹੋਣੀਆਂ ਸੀ ਕਿ ਤੂੰ ਗੋਲਫ ਕਲੱਬ ਆਉਣਾ ਸੀ ਅਤੇ ਸਾਡੀ ਵਜ੍ਹਾ ਨਾਲ ਤੂੰ ਇਹ ਚੀਜ਼ਾਂ ਇਨਵਾਇਰਮੈਂਟ ਦੇਖਣੀ ਸੀ ਹੈ ਮੇਰਾ ਤੂੰ ਵੈਗਨਾਂ ਦੇ ਮਗਰ ਲਮਕਣ ਵਾਲਾ ਬੰਦਾ ਤਾਂ ਤੂੰ ਅੱਜ
ਇਸ ਗੱਡੀ 'ਚ ਬੈਠਾ। ਤੂੰ ਵੀ ਅੱਲਾ ਦਾ ਸ਼ੁਕਰ ਕਰ, ਤੂੰ ਇੱਥੇ ਬੱਗੀ ਚਲਾਉਂਦਾ ਸੀ, ਖੇਲਣ ਲੱਗ ਪਏ, ਟ੍ਰੇਨ ਹੋ ਗਿਆ ਤੂੰ। ਤੇਰੇ ਵਰਗਾ ਬੰਦਾ 10 ਰੁਪਏ ਘੱਟ ਤੋਂ ਨਾ ਚੌਂਕ 'ਚ ਚੰਡਾ ਖਾਣ ਡਿਆ ਹੁੰਦਾ ਡਰਾਈਵਰ ਕੋਲੋਂ, ਅਤੇ ਅੱਜ ਤੂੰ ਇੱਥੇ ਗੋਲਫ ਕਲੱਬ 'ਚ ਫਿਰ ਰਿਹਾ ਸਾਡੀ ਵਜ੍ਹਾ। ਉਹ ਨਹੀਂ ਨਹੀਂ ਕੋਈ ਐਸੀ ਗੱਲ ਨਹੀਂ, ਅਸੀਂ ਤਾਂ ਆਏ ਹੀ ਤੁਹਾਡੇ ਵਾਸਤੇ ਹਾਂ ਜੀ। ਮੈਨੂੰ ਪਤਾ ਲੱਗਾ ਕਿ ਤੁਸੀਂ ਉੱਥੇ ਖੇਲਣ ਜਾਂਦੇ ਹੋ। ਪਹਿਲੇ ਤਾਂ ਮੈਂ ਗੇਟ ਵਾਲੇ ਨੂੰ ਪੁੱਛਿਆ, ਉਹ ਕਹਿੰਦਾ ਇਸ ਨਾਂ ਦਾ ਬੰਦਾ ਹੀ ਹੈ ਨਹੀਂ ਇੱਥੇ। ਉਹ ਇਸ ਨਾਂ ਦਾ ਬੰਦਾ ਮੇਰੇ ਫੌਤਗੀ 'ਚ ਨਾ ਆ ਗਿਆ ਮੇਰਾ, ਚਾਰ ਮਰਜ਼ੀ ਪੁੱਛ ਲਾ। ਕਹਿੰਦਾ ਜੀ ਇਹ ਬਰਤਨ ਧੋਂਦਾ, ਇਹਦਾ ਨਾਮ ਵੀ ਗੋਗਾ ਹੈਗਾ, ਫਿਰ ਇੱਕ ਬੰਦਾ ਜਿਹੜਾ ਗੇਟ ਖੋਲਦਾ ਉਹਦਾ ਨਾਮ ਵੀ ਗੋਗਾ ਹੈ। ਉਹ ਭਾਈ ਗੋਗਾ ਹੋਰ ਵੀ ਨਾਮ ਹੈ ਨੇ, ਲੇਕਿਨ ਰੋਇਲ ਪਾਮ ਗੋਲਫ ਕਲੱਬ 'ਚ ਆ ਕੇ ਗੋਗਾ ਪਸਰੂਰੀ ਪੁੱਛੇਗਾ ਤੈਨੂੰ, ਉਹ VIP ਤਰੀਕੇ ਨਾਲ ਅੰਦਰ ਲੈ ਕੇ ਆਉਣਗੇ। ਅੱਛਾ ਜੀ, ਹਾਂਜੀ, ਇਹ ਆਪਣਾ ਇੱਥੇ ਇੱਜ਼ਤ ਆ। ਗੱਡੀ ਕਿਹਨੇ ਦੀ ਲਈ ਤੁਸੀਂ? ਉਹ ਇਹ ਪ੍ਰੋਵਾਈਡ ਕਰਦੇ ਨੇ ਭਾਈ, ਤੂੰ ਕਿਹੜੀ ਗੱਡੀ ਲਈ ਆ, ਕਿਹੜੀ ਮੈਂ ਮੰਠਾਰ ਪਾ ਲਈ ਆ ਜਿਹੜੀ ਤੂੰ ਮੈਨੂੰ ਕਹਿਣ ਡਿਆ ਗੱਡੀ ਕਿੰਨੇ ਦੀ ਲਈ? ਨਹੀਂ ਇਹ ਮਾਸ਼ਾਅੱਲਾ ਅੱਛੀ ਗੱਡੀ ਹੈਗੀ ਆ। ਅਗਰ ਤੁਸੀਂ ਇਹ ਗੋਲਫ ਕਲੱਬ ਵਾਲੇ ਜਿਹੜੇ ਆ ਉਹ ਪ੍ਰੋਵਾਈਡ ਕਰਦੇ ਆ ਸਾਨੂੰ, ਸ਼ਾਰਟ ਮਾਰਨ ਤੋਂ ਬਾਅਦ ਫਿਰ ਅਸੀਂ ਪੈਦਲ ਹੁਣ ਮਸਲਨ ਰਕਸ਼ਾ ਕਰਾ ਲਈਏ ਜਾਂ ਘਰੋਂ ਮੋਟਰਸਾਈਕਲ ਲੈ ਆਈਏ। ਤੁਹਾਡੀ ਮੈਂਬਰਸ਼ਿਪ? ਹਾਂਜੀ ਮੈਂਬਰਸ਼ਿਪ ਆ, ਰਜਿਸਟਰੇਸ਼ਨ ਹੁੰਦੀ ਆ ਸਾਡੀ ਨਾ। ਤੁਹਾਡੇ ਆਪਣੇ ਸ਼ਿਪ ਵੀ ਹੋਣਗੇ ਫਿਰ? ਯਾਰ ਕਿਹੜੇ ਸ਼ਿਪ, ਕਿਹੜਾ ਮੈਂ ਸਮੁੰਦਰ 'ਤੇ ਖੇਲਣ ਡਿਆ ਗੋਲਫ। ਚਲੋ ਠੀਕ ਆ ਭਾਅ ਜੀ, ਫਿਰ ਉਹ ਗੇਂਦ ਤਾਂ ਲੱਭੋ ਕਿੱਥੇ ਆ ਉਤਰ ਕੇ। ਉਹ ਯਾਰ ਉਹ ਕੈਡੀ ਹੁੰਦੇ ਨੇ ਨਾਲ, ਉਹਨਾਂ ਨੇ ਲੱਭਣੀ ਆ, ਮੈਂ ਜਿਹੜੇ ਪਲੇਅਰ ਹੁੰਦਾ ਉਹਨੇ ਥੋੜ੍ਹਾ ਗੇਂਦ ਲੱਭਣੀ ਆ। ਉਹਨੇ ਲੱਭਣੀ, ਉਹਦੀ ਜ਼ਿੰਮੇਵਾਰੀ ਵਿਚਾਰੀ, ਗਵਾਈ ਤੂੰ ਆ, ਤੂੰ ਲੱਭ। ਉਹ ਯਾਰ ਮੈਂ ਗਵਾਈ ਆ ਤੇ ਮੈਂ ਕਿਉਂ ਲੱਭਾਂ, ਕੈਡੀ ਨੇ ਲੱਭਣੀ। ਮੈਂ ਹੁਣ ਵਾੜਾਂ 'ਚ ਤੁਰਿਆ ਫਿਰਾਂ, ਉੱਥੇ ਪੱਤਿਆਂ 'ਚ ਪੱਤੇ ਫੋਲਾਂ, ਗੇਂਦ ਕਿੱਥੇ ਆ? ਹਾਂ ਤੇ ਪੱਤੇ ਅੱਲਾ ਰਹਿਮ ਕਰੇ, ਕਿਹੜਾ ਸਾਰੀ ਜ਼ਿੰਦਗੀ ਤੂੰ ਜੰਗਲ 'ਚ ਹੀ ਰਿਹਾ ਤੇ ਹੁਣ ਤੂੰ ਪੱਤਿਆਂ 'ਚ ਨਹੀਂ ਵੜ ਰਿਹਾ, ਤੁਸੀਂ ਤਾਂ ਪੱਤੇ ਬੰਨ੍ਹ ਕੇ ਨੱਚਦੇ ਨਹੀਂ ਹੁੰਦੇ। ਉਹ ਯਾਰ ਤੂੰ ਹੈ ਕੌਣ ਆ, ਮੈਨੂੰ ਇਹ ਤਾਂ ਦੱਸ। ਉਹ ਸ਼ਾਹ ਸਾਹਿਬ ਨੇ ਕਿਹਾ ਸੀ ਜੀ ਇੱਕ ਬੜਾ ਕੋਈ ਮੀਡੀਆ ਦਾ ਬੰਦਾ ਵਾ ਅਲਬੇਲਾ TV ਦਾ, ਉਹਨੇ ਤੇਰਾ ਇੰਟਰਵਿਊ ਕਰਨਾ, ਤੂੰ ਇਹ ਇੰਟਰਵਿਊ ਕਰ ਰਿਹਾ ਮੇਰਾ? ਨਹੀਂ ਤੇ ਗੇਂਦ ਤਾਂ ਤੁਸੀਂ ਆਪ ਲੱਭੋ ਨਾ, ਇਨਸਾਨੀਅਤ ਤਾਂ ਇਹ ਹੀ ਹੈ ਨਾ। ਉਹ ਯਾਰ ਆਪ ਲੱਭੋ, ਪੇਟੀ ਥੱਲੇ ਗੇਂਦ ਚਲੀ ਗਈ ਆ, ਮੈਂ ਆਪ ਲੱਭਾਂ ਵੀ ਉਹ ਕੈਡੀ ਹੈਗੇ ਆ, ਉਹ ਆਪ ਹੀ ਲੱਭਣ। ਉਹਨਾਂ ਦੀ ਜੌਬ ਆ? ਉਹਨਾਂ ਦੀ ਜੌਬ ਆ, ਉਹ ਤੇਰੀ ਜੌਬ ਸ਼ਾਟ ਮਾਰਨਾ ਬਸ। ਯਾਰ ਉਹਨਾਂ ਦੀ ਜੌਬ ਆ, ਉਹ ਸੈਲਰੀ ਲੈਂਦੇ ਆ ਇਸ ਗੱਲ ਦੀ, ਮੈਂ ਇੱਥੇ ਅਸੀਂ ਪਲੇਅਰ ਹੈਗੇ ਹਾਂ, ਇਹ ਸਾਰਾ ਜਿਹੜਾ ਸਿਸਟਮ ਆ ਅਸੀਂ ਉਹਦਾ ਪੇ ਕਰਦੇ ਹਾਂ ਅਤੇ ਫਿਰ ਉਹਨਾਂ ਦੀ ਸੈਲਰੀ ਆਉਂਦੀ ਆ, ਉਹਨਾਂ ਨੇ ਲੱਭਣੀ ਆ ਗੇਂਦ। ਅੱਛਾ ਜੀ, ਹੁਣ ਮੈਂ ਲੱਭਾਂ ਜਾ ਕੇ ਗੇਂਦ। ਤੁਹਾਡਾ ਬਿਜ਼ਨਸ ਕੀ ਹੈ? ਬਿਜ਼ਨਸ ਮੇਰਾ ਇੰਪੋਰਟ ਐਕਸਪੋਰਟ ਦਾ ਜੀ। ਇੰਪੋਰਟ ਐਕਸਪੋਰਟ? ਹਾਂਜੀ, ਗਾਰਮੈਂਟਸ ਦਾ ਕੰਮ ਆ ਅਸੀਂ। ਜਾ ਕੇ ਉਧਰੋਂ ਪੁਰਾਣੀਆਂ ਜਰਾਬਾਂ ਮੰਗਾ ਕੇ ਧੋ ਕੇ ਫਿਰ ਵਾਪਸ ਕਰ ਦਿਓ। ਉਹ ਭਾਈ ਇੰਪੋਰਟ ਐਕਸਪੋਰਟ ਦਾ ਗਾਰਮੈਂਟਸ ਦਾ ਕੰਮ ਆ, ਮੈਂ ਇਹ ਲੈਦਰ ਜੈਕਟ ਬਣਾ ਕੇ ਮੈਂ ਉੱਧਰ ਭੇਜਦਾ ਮੈਂ ਇੰਗਲੈਂਡ। ਲੈਦਰ? ਲੈਦਰ ਜੈਕਟ। ਹੁਣ ਇਹ ਲੈਦਰ ਮੋੜ ਲਓ ਜੀ। ਉਹ ਲੈਦਰ ਨਹੀਂ ਇੱਧਰ। ਅੱਛਾ ਜੀ, ਅਤੇ ਇਹ ਕਿੱਥੇ ਕਾ ਹੁਣ ਗਰਾਊਂਡ? ਇਹ ਸ਼ਾਰਟ ਹੁਣ ਅਸੀਂ 3-9 ਮੈਂ ਗਜ਼ ਦਾ ਸ਼ਾਰਟ ਮਾਰਿਆ ਵੀ ਥੋੜ੍ਹਾ ਜਿਹਾ ਅੱਗੇ ਜਾ ਕੇ, ਉਹ ਫਿਰ ਇਹ 2 ਸ਼ਾਰਟ ਦੇ ਵਿੱਚ ਜਿਹੜੀ ਆ ਨਾ ਉਹ ਗ੍ਰੀਨ ਤੱਕ ਗੇਂਦ ਪਹੁੰਚਾਉਣੀ ਹੁੰਦੀ ਆ। ਆ ਗਈ ਮੰਜ਼ਿਲ? ਜੀ ਜੀ, ਸੌਰੀ ਟੂ ਸੇ। ਸ਼ਾਹ ਨੂਰ ਦੀ ਸਵਾਰੀ ਲਾ ਦਿਓ ਭਾਜੀ। ਓ ਯਾਰ ਸ਼ਾਹ ਨੂਰ ਕਿਹੜੇ ਦੀ ਸਵਾਰੀ ਲਾ ਦਿਓ, ਟੈਪ ਲੱਗਣ ਦਿਆ ਤੂੰ ਮੈਨੂੰ। ਸੌਰੀ ਟੂ ਸੇ, ਤੁਹਾਡਾ ਨਾਮ ਕੀ ਆ? ਮੇਰਾ ਨਾਮ ਜੀ ਸਲੀਮ ਅਲਬੇਲਾ। ਹਾਂ ਅਲਬੇਲਾ ਸਾਹਿਬ, ਇਹ ਮੈਂ ਜਿਹੜਾ ਸ਼ਾਰਟ ਮਾਰਿਆ ਮੈਂ ਤੁਹਾਨੂੰ ਨਾ। ਆਓ ਜੀ। ਇੱਥੇ ਆਪਣੇ ਰਿਹਾਇਸ਼ ਆ ਕਿਤੇ ਗੱਡੀ ਵਾਲਾ ਲਾ ਗਿਆ? ਰਿਹਾਇਸ਼ ਨਹੀਂ ਅਲਬੇਲਾ ਸਾਹਿਬ, ਤੁਸੀਂ ਇਹ ਸ਼ਾਇਦ ਤੁਹਾਡੇ ਇਨਫੋਰਮੇਸ਼ਨ 'ਚ ਨਹੀਂ ਹੈ, ਇਹ ਮੈਂ ਐਕਚੁਅਲੀ ਈਗਲ ਸ਼ਾਟ ਮਾਰਿਆ ਜਿਹੜਾ ਬੜਾ ਹੀ ਡਿਫੀਕਲਟ ਹੁੰਦਾ। ਉਹ ਈਗਲ ਸ਼ਾਟ ਕਿਹੜਾ? ਤੂੰ ਚਿੜੀ ਸ਼ਾਟ ਮਾਰ, ਕਾਂ ਸ਼ਾਟ ਮਾਰ, ਤੂੰ ਬਟੇਰਾ ਸ਼ਾਟ ਮਾਰ, ਬਾਂਦਰ ਸ਼ਾਟ ਮਾਰ, ਬਲਕਿ ਤੂੰ ਜੁਗਤਾ ਮਾਰ, ਛੱਡ ਤੂੰ ਈਗਲ। ਭਾਈ ਇਹ ਟਰਮੀਨੋਲੋਜੀ ਹੁੰਦੀ ਆ ਸਾਡੀ ਨਾ, ਇਹ ਸਾਡੀ ਗੋਲਫ ਦੀ, ਉਸ ਹਵਾਲੇ ਦੇ ਨਾਲ ਮੈਂ ਈਗਲ ਸ਼ਾਟ ਬੜਾ, ਬਹੁਤ ਚੰਦ ਲੋਕ ਆ ਜਿਨ੍ਹਾਂ 'ਚ ਮੇਰਾ ਨਾਂ ਆਉਂਦਾ ਕਿ ਮੈਂ ਈਗਲ ਸ਼ਾਟ ਮਾਰਦਾ। ਤੁਹਾਡਾ ਨਾਂ ਤਾਂ ਹੋਰ ਕੰਮਾਂ 'ਚ ਵੀ ਬਹੁਤ ਆਉਂਦਾ, ਆ ਪਿਛਲੇ ਮਹੀਨੇ ਮੁਹੱਲੇ 'ਚ ਚੋਰੀ ਹੋਈ, ਉਹਦੇ 'ਚ ਵੀ ਤੁਹਾਡਾ ਨਾਂ ਆਇਆ। ਇਹ ਕੀ ਇੱਥੇ ਆਇਆ ਤਾਂ ਬਾਲ ਹੈ ਹੀ ਨਹੀਂ ਤੁਹਾਡੀ, ਬਾਲ ਤਾਂ ਇੱਧਰ ਗਈ ਸੀ। ਆਫਤਾਬ ਬਤਾਓ ਇਹਨੇ ਵੀ ਈਗਲ ਸ਼ਾਟ ਕਿੰਨਾ ਮੁਸ਼ਕਲ ਹੁੰਦਾ ਹੈ। ਸਾਹਮਣੇ ਮਾਰਿਆ, ਗੁੱਡ ਸ਼ਾਟ, ਵੈਰੀ ਗੁੱਡ ਸ਼ਾਟ। ਇਹ ਤੁਸੀਂ ਪੈਸੇ ਦੇ ਕੇ ਰੱਖੇ ਆ, ਤੁਸੀਂ ਮੈਂ ਜਦੋਂ ਮਾਰਾਂ ਤੂੰ ਕਹਿਣਾ ਗੁੱਡ ਸ਼ਾਟ, ਗੁੱਡ ਸ਼ਾਟ। ਇਹ ਸਰ ਗੇਂਦ ਬਾਲ ਤਾਂ ਤੁਹਾਡਾ ਇੱਧਰ ਗਿਆ, ਇੱਧਰ ਨੂੰ ਗਿਆ ਸੀ ਪੱਤੇ ਹਾਲੇ ਤੋਂ, ਇੱਥੇ ਕਿੱਥੇ ਆ ਗਿਆ? ਬਾਈ ਇਹ ਵੋਹੀ ਸ਼ਾਟ ਮੈਨੇ ਮਾਰੀ ਹੈ ਜੋ ਈਗਲ ਸ਼ਾਟ, ਇੱਧਰ ਇਹ ਵੋਹੀ ਬਾਲ ਹੈ। ਇਹ ਬਾਲ ਪਹਿਲੇ ਦਾ ਇੱਥੇ ਪਿਆ ਯਾਰ, ਅਸੀਂ ਅੱਖਾਂ ਸਾਡੀਆਂ, ਤੁਹਾਡੀ ਗੇਂਦ ਇਹਨੂੰ ਗਈ ਸੀਗੀ। ਯਾਰ ਮੈਂ ਤੈਨੂੰ ਮਸਲਨ ਝੂਠ ਬੋਲਣ ਡਿਆ ਤੇਰੇ ਸਾਹਮਣੇ, ਹੈ ਇਹ ਉਹੀ ਗੇਂਦ ਆ ਜਿਹੜੀ ਮੈਂ ਸ਼ਾਟ ਮਾਰੀ। ਉਹ ਯਾਰ ਤੂੰ ਉੱਧਰ ਪੱਤਿਆਂ 'ਚ ਸ਼ਾਟ ਮਾਰੀ ਹੈ, ਇੱਧਰ ਤੇਰਾ ਬਾਲ ਕਿੱਧਰ ਆ ਗਿਆ? ਅਲਬੇਲਾ ਸਾਹਿਬ ਇਹ ਈਗਲ ਸ਼ਾਟ ਉਹੀ ਬਾਲ ਹੈ, ਸੇਮ ਇਹ ਉਹੀ ਬਾਲ ਹੈ ਜਿਹੜੀ ਮੈਂ ਈਗਲ ਸ਼ਾਟ ਮਾਰੀ ਆ, ਅਤੇ ਉੱਥੋਂ ਇੱਥੇ ਆਈ ਆ, ਤੁਸੀਂ ਫਾਸਲਾ ਦੇਖਿਆ? ਯਾਰ ਮੁਹੱਲੇ 'ਚ ਤੂੰ ਚਵਲਾ ਮਾਰਦਾ, ਇੱਥੇ ਤੂੰ ਈਗਲ ਸ਼ਾਟ ਮਾਰਦਾ, ਤੇਰੀ ਗੇਂਦ ਉੱਧਰ ਪੱਤਿਆਂ ਲਗਈ, ਤੂੰ ਉੱਧਰ ਜਾ, ਤੂੰ ਗੱਡੀ ਵਾਲੇ ਦੇ ਕੰਨ 'ਚ ਕਿਹਾ ਵੀ ਉੱਧਰ ਲੈ ਜਾ। ਉਹ ਨਹੀਂ ਕੋਈ ਗੱਡੀ ਵਾਲੇ ਦੇ ਕੰਨ 'ਚ ਨਹੀਂ ਕਿਹਾ, ਤੂੰ ਦੇਖਿਆ ਨਹੀਂ ਵੀ ਕਿੱਦਾਂ ਫਲਾਇੰਗ ਕਰਦੀ ਬਾਲ ਆ ਰਹੀ ਸੀ, ਇਹ ਇੱਥੇ ਆਈ ਆ। ਅਤੇ ਝੰਡੀ ਲਾਈ ਤੁਹਾਡੇ ਵੱਡਿਆਂ ਦੀ ਕਬਰ ਇੱਥੇ, ਜਾਂ ਕੋਈ ਮੇਲਾ ਮੂਲਾ ਕਰਾਉਂਦੇ? ਨਹੀਂ ਇਹ ਈਗਲ ਸ਼ਾਟ ਦੀ ਇਹ ਨਿਸ਼ਾਨੀ ਹੁੰਦੀ ਆ ਜਿਹੜੀ ਰੈੱਡ ਜਿਹੜਾ ਲਾਈਦਾ। ਗੋਲਫ
अब पटर दो भी जरा मुझे। यार एवं तू पटर पटर कर दे हैं। पटर कहते हैं जी। तो इतने तू पहले घा कटर नहीं सी, हूँ पटर मंग रहे हैं। यह जड़ी ग्राउंड का हिस्सा है ना गोल्फ का, इनू ग्रीन कहते हैं। सारी जिंदगी तू सवाह तुरता रहा, रूड़िया च तुरता रहा, इतने ग्रीन च फिर रहे हैं यार, बहुत अच्छा। हूँ की करन लगे जी? ईगल शॉट मारे ना। हाँ। मैं ईगल पट करांगा। ईगल पट? हाँ। यानी कि ईगल करोगे? हाँ जी। वो जुतियाँ पालिश कर यार, को काम कर यार, तू ईगल करन लग पे यार। वो शाह साहब ने मैनू कहा कि बड़ा कोई इंटैलीजेंट जहा, बड़ा सहाफी टाइप जहा बंदा आया वा, तू तो पता नहीं कितों कि गाजियाबाद का बंदा वा, मैनू लगता कोई मरासी टाइप। मरासी भी इंसान नहीं होंगे यार, इंसान नहीं होंगे, जबान तो अपनी मूँह च रख अगे परसनैलिटी देखी दी होंगी भी किनू जुड़ा। सॉरी भट्ट साहब, मैं माफ़ी चाहना। अच्छा ए इतों लागे तो मैं भी पा सकना वा, मैं हाथरा पाड़ दें। एक खरोट नहीं खेलन दिया, ये गोल्फ वा। अच्छा जी, चलो जी करो जी, ईगल करो। इतने केड़ी एडी साइंस है, चौके बच्चे सुटते उन्हों यही तो गेम होंगी आ, चौके हूँ हाथ ना सुटदा मैं। इतों पा के खुश होंगे आ। वो इतों नहीं, उतों आई आए तेरे नाल सी, अन्ना सी तू देखा नहीं जड़ी मैं शार्ट ईगल शार्ट मारी आई, वही गेंद आई इतने। यार अन्ना तू है वो इधर गई पत्तिया वाल, उत्थे जाके लभ यार। ये उत्थों ही आई है इनू इतने। नहीं तो यह तुम हूँ क्ढनी ते प्यो ने, ये कैडी क्ढन गए भाई, असी क्यों क्ढनी आ, असी कहदे वास्ते तुसी क्ढे कैडी, ये की चक्कर है भाई? असी मुराद असी पे कहदा करदे आ, कैडी कहदे वास्ते? ये वो कैडी क्ढेगा बॉल दे विच ते ना, स्टिकां दे नां दा नहीं पता है केड़ियां केड़ियां हैगियां। ए केड़ी स्टिक ना तुसी बॉल पाया? वो गरीब आदमी, तू स्नोकर खेलता रहा महल च, गली च ना बिलियर्ड खेलता, उन्होंने स्टिक नहीं कहते, इनू आयरन कहते हैं। आयरन की कमी है तेनू बहुत ज्यादा, तू आयरन हाथ च रखिया कर, बल्कि आयरन खाया कर, तेनू महल लोग कह आयरन मैन। यार मैं वो जड़ी तू स्टिक कह रहा है ना, उन्होंने आयरन कहते हैं। मेरी शॉट जड़ी लाई है ना मैं, ये 58 वैज के नाल लाई है। 58 वैज वैज कि तेनू कोई है वैज कोई किसी का? अच्छा जी, तो यह बॉल हूँ ए पाया तुम, इनू की कहते? इनू पटर कहते, पटर पटर। हाँ जी गुड, चलो एस ग्राउंड नू ग्रीन कहते। मेरा ख्याल काफ़ी देर हो गई तेनू इतने, हौली हौली नाम पता लग रहा तेनू। मैनू ना कि भी 25 साल हो गए सानू इतने गेम करद, घर गया ही नहीं 25 साल इतें रहा। वो मैं मकान पा लिया इतने, घर जाते ही है, सारे ही जाते हैं घर। किन्ने घंटे गेम करते हो तुम? तकरीबन मैक्सीमम 2-3 घंटे तो लगते ही है। स्किन का भी मसला है, मतलब धुप्पे तेरे को नहीं खलोता जाता? आफ्ताब जी बॉस इधर आओ जी, एक तो मिनरल वाटर लैके आओ, तो अम्ब्रेला लैके आओ, बड़ी सनशाइन तेज़ हो रही है, तो मेरी मसला बन रहा स्किन का। जी मिनरल पानी पीते हो? हाँ जी हाँ जी, मिनरल वाटर चलता ना एक्चुअली, दूसरा मेरा पेट खराब हो जाता दूसरा पानी पी। अम्ब्रेला भी इस्तेमाल करते हो जी? जी आगे करो यार, इधर आगे करो, धूप इधर है, तुमने मेरी कंड पे पीछे लगाई हुई है अम्ब्रेला। ले कंड पे वो भाई है, रहन दे तुसी भाई, इन नलके से लैजो ताकि उसे मुँह ला के पीवे। सारी जिंदगी तुम अगे हाथ रख के ना, तो गेड़ के पीता है, ऐ करके अद्धा पी लें, अद्धे ना मुँह धुप जाता सी। बहुत अच्छे, तो अम्ब्रेला भी छावे तुम पित नहीं निकल आती? हाँ हूँ दस। चलो पी लिया पानी, बड़ी अच्छी है। किन्ने की लई तुसी? वो किन्ने की लई यार, मैं पठाना को लई है किन्ने की, ये इतने होंगी है ये चीज़ा, ये फैसिलिटेट करते हैं सानू जो मेंबरशिप होंगी जिन्हें। अच्छा अम्ब्रेला भी उन्होंने ही? अम्ब्रेला उन्होंने। फिर इतने की है? मेरा की, मैं हूँ जगह मान ला इतने, गाड़ी उनकी है, जो सारे जो स्टिके उनकी है, तो पानी भी वो तू प्यार है, तू घरों की लैके आए? रॉयल पाम गोल्फ क्लब नू असी पे नहीं करते। अच्छा अच्छा पे करते हो, चलो सानू की, तो कुछ अपने पे नू भी देंदे हो कि नहीं? यार इतने किड़ा को असी कमाउन आने जिहड़ा असी पे नू कुछ दे दिए। तो ये तुम कोई कप कुप चुके है कोई अपना, कोई कोई कार्ड कोई तुहाडे कोल कोई ऐसा? हाँ पिछले दिनों दे विच आल पंजाब चैंपियनशिप हुई सी, उस मैं सैकंड आया सी। बाद च आया मतलब?